पूरी किट है थोड़ी जो अपनी नवी मॉडल सिग्मा 2023 मॉडल ਦੀ ਕਿੱਟ ਹੈ ਇਸ ਆਪਣੀ ਸਾਰੀ। ਇਹ ਜਿਹੜੀ ਇਸ ਟਾਈਮ ਲੇਟੈਸਟ ਫੋਰਚੂਨਰ ਚੱਲ ਰਹੀ ਉਹਦੀ ਹੈ। ਵੈਸੇ ਤਾਂ 2 ਘੰਟਿਆਂ 'ਚ ਅਸੀਂ ਤੁਹਾਨੂੰ ਕਿੱਟ ਚੇਂਜ ਕਰਕੇ ਦੇ ਸਕਦੇ ਹਾਂ ਤੇ ਇਹ ਸਾਰਾ ਇਹਨੂੰ ਫਿੱਟ ਹੋ ਜਾਊਗਾ ਤੇ ਇਹ ਗੱਡੀ ਬਣ ਜੂਗੀ ਹੁਣ ਟਾਈਪ 4 ਜਿਹਦਾ ਕਿ ਵੈਸੇ ਕੋਈ ਚਲਾਨ ਨਹੀਂਗਾ ਕੋਈ। ਇਹ ਕੰਪਨੀ ਦੀ ਕਿੱਟ ਹੁੰਦੀ ਹੈ, ਚਾਈਨੀਜ਼ ਹੁੰਦੀ ਹੈ, ਤਾਈਵਾਨੀ ਜਿਹੜੀ ਠੀਕ ਹੈ। ਤੇ ਬਾਈ ਉਹ ਲੈਜੈਂਡਰ ਵਾਲੀ ਕਿੱਟ ਆ ਸਾਰੀ ਪੈਕ ਹੀ ਪਈ ਹੈ ਹਨਾ। ਲੈਜੈਂਡਰ ਦੀ ਕਿੱਟ ਹੁਣੇ ਤੁਹਾਡੇ ਮੂਰੇ ਉਤਰੀ ਹੈ ਟਰਾਂਸਪੋਰਟ ਤੋਂ, ਬਸ ਇਸ 'ਚ ਲੱਗਣੀ ਹੈ ਲੈਜੈਂਡਰ। ਦੂਜਾ ਬਾਈ ਸਸਪੈਂਸ਼ਨ ਵੀ ਪਾਈ ਸੀ ਆਪਾਂ ਡਾਕਟਰ ਨੈਨੋ ਦੀ, ਉਹ ਵੀ ਬਾਈ ਉਹਨਾਂ ਨੇ ਪਵਾਈ ਸੀ। ਇਹਨੂੰ ਗੱਡੀ ਨੂੰ ਵੀ ਪਈ ਹੋਈ, ਉਹ ਚਾਹੇ ਸਿੱਧਾ ਹੀ ਆ ਜਾਊਗਾ ਉਹਦੇ 'ਚ। ਇਹ ਆਪਣਾ ਫੋਰਚੂਨਰ ਦੇ ਲਈ ਪ੍ਰੋਡਕਟ ਆਇਆ ਜੀ ਸਪੈਸ਼ਲ ਇਸੀ ਮਾਡਲ ਦਾ। ਥੱਲੇ ਵਾਲੇ ਆ ਗਏ ਬਾਈ ਰੈਟਰੋਫਿਟ ਜਿਹੜੇ ਪਾਏ ਆ, ਪ੍ਰੋਪਰ ਲਾਈਟ ਆ, ਤੁਸੀਂ ਦੇਖ ਸਕਦੇ ਆ, ਕੋਈ ਲਾਈਟ 'ਚ ਕੰਪਰੋਮਾਈਜ਼ ਇਹਨਾਂ ਨੇ ਉਦਾਂ ਦਾ ਪ੍ਰੋਪਰ ਕੁਝ ਬੋਲਟ ਔਨ ਕਿੱਟ ਹੈ। ਹਾਂ ਉਦਾਂ ਹੀ ਲੱਗੀ ਹੈ, ਜ਼ਿਆਦਾ ਟਾਈਮ ਵੀ ਨਹੀਂ ਲੱਗਾ, 2 ਘੰਟੇ ਲੱਗੇ। ਤੇ ਬਾਈ ਹੁਣ ਪਹਿਲੇ ਨੰਬਰ ਤੇ ਵਿਊਅਰਸ ਨੂੰ ਦੱਸ ਦਿਓ ਵੀ ਕਿੱਟ ਹੈ ਕਿੰਨੇ ਕੁ ਦੀ ਹੈ। ਲੋ ਵੀ ਦੋਸਤੋ, ਅੱਜ ਅਸੀਂ ਚੱਲੇ ਆ ਇਹਦਾ ਫੇਸ ਲਿਫਟ ਕਹਿ ਸਕਦੇ ਆ ਜਾਂ ਇਹਨੂੰ ਟਾਈਪ 4 ਚ ਕਨਵਰਟ ਕਰਨ ਲੱਗੇ ਆ ਆਪਾਂ ਸਿਗਮਾ ਦੇ ਵਿੱਚ। ਇਹ ਪੁਰਾਣੇ ਵਾਲਾ ਆਪਣਾ ਸ਼ੇਪ ਆ ਜਿਹੜੀ ਕਿ ਬਹੁਤ ਸਾਰੇ ਲੋਕਾਂ ਕੋਲ ਸੀਗੀ ਤੇ 16 ਮਾਡਲ ਤੱਕ ਹੀ ਆਈ ਹੈ ਤੇ 16 ਮਾਡਲ ਤੋਂ ਆਈ ਹੈ ਤੇ ਹੁਣ ਅਜੇ ਬਾਅਦ ਚ ਦੂਜੀ ਆ ਗਈ ਸੀਗੀ ਤੇ ਆਪਾਂ ਇਹਨੂੰ ਚੇਂਜ ਕਰਾਂਗੇ। ਚੱਲੇ ਆ ਆਪਾਂ ਅੱਜ ਹਾਈਬ੍ਰਿਡ ਕਸਟਮ, ਠੀਕ ਹੈ, ਤੁਹਾਨੂੰ ਪਤਾ ਹੀ ਉਹਨਾਂ ਦਾ। ਤੇ ਅਲੋਏ ਆਪਾਂ ਬਦਲਤੇ ਸੀਗੇ, ਜਿਵੇਂ ਕਿ ਤੁਸੀਂ ਸੀਰੀਜ਼ ਦੇਖ ਲਈ ਸੀ, ਆਪਾਂ 20 ਇੰਚ ਅਲੋਏ ਪਵਾਏ ਨੇ। ਓਰੀਜਨਲ ਸਿਗਮਾ ਵਾਲਾ ਜਿਹੜੀ ਆਉਂਦੀ ਸੀਗੀ ਡਿਜ਼ਾਈਨ ਆਉਂਦਾ 18 ਇੰਚ 'ਚ ਆਉਂਦਾ ਪਰ, ਤੇ ਆਪਾਂ ਇਹਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਹ ਆਪਾਂ ਕਰਾਇਆ ਸੀ ਚੇਂਜ। ਇਹਦੇ ਨਾਲ ਆਪਾਂ ਟਾਇਰ ਸਾਈਜ਼ ਜਿਹੜਾ ਵਾ ਇਹਦੇ ਨਾਲ ਪਾਤਾ ਸੀ 285 50 20, ਠੀਕ ਹੈ। ਯੋਕੋਹਾਮਾ ਦਾ ਟਾਇਰ ਹੈ, ਗ੍ਰੇ ਮਾਰਕੀਟ ਦਾ, ਤੇ ਇਹ ਓਰੀਜਨਲ ਨਹੀਂ ਆਉਂਦਾ ਤੇ ਇਸ ਕਰਕੇ ਅਸੀਂ ਇਹ ਪਾਇਆ ਸੀ। ਕੋਟਿੰਗ ਕਰਕੇ ਸਾਡੀ ਗੱਡੀ ਡਿਟੇਲਿੰਗ ਬੁੱਲ ਨੇ ਕਰਕੇ ਦਿੱਤੀ ਸੀ ਤੇ ਬਹੁਤ ਵਧੀਆ ਰਹਿੰਦੀ ਹੈ ਕਿਉਂਕਿ ਪਾਣੀ ਪੁਣੀ ਜਿਹੜੇ ਬਬਲਸ ਹੀ ਨੇ ਆ ਤੁਸੀਂ ਦੇਖ ਸਕਦੇ ਹੋ। ਇਹ ਗੱਡੀ ਜੋ ਚੱਲੂਗੀ ਤੇ ਜਿਹੜੇ ਪਾਣੀ ਵਾਲੇ ਜਿਹੜੇ ਸਾਰੇ ਡ੍ਰੌਪਸ ਆ ਉੱਡ ਜਾਣਗੇ। ਤੇ ਫਿਲਹਾਲ ਸਾਡੇ ਗੋਪੀ ਨੇ ਸ਼ਰਟ ਚੇਂਜ ਅੱਜ ਫੇਰ ਨਹੀਂ ਕੀਤੀ, ਕਰ ਲੈ ਕਿਤੇ ਬਟਨ ਖੋਲ ਕੇ ਬੈਠਾ ਤੂੰ। ਤੇ ਮੈਂਡੀ ਸਾਡੇ ਨਾਲ ਚੱਲਿਆ। ਪਲੱਸ ਉੱਥੇ ਇੱਕ ਹੋਰ ਸਰਪ੍ਰਾਈਜ਼ ਆ ਤੁਹਾਡੇ ਵਾਸਤੇ, ਸ਼ਾਇਦ ਉਹ ਅਗਲੇ ਵਲੌਗ 'ਚ ਦਿਖਾਵਾਂਗੇ, ਇਸ ਕਰਕੇ ਉਹ ਵੀ ਦੇਖਿਓ। ਤੇ ਦੋਸਤੋ ਫਾਈਨਲੀ ਬਾਈ ਹੁਣਾਂ ਕੋਲੇ ਪਹੁੰਚ ਗਏ ਆਪਾਂ ਤੇ ਬਾਈ ਹੁਣਾਂ ਦਾ ਸਾਰਾ ਗਰਾਜ ਆ ਜਾਂਦਾ ਇਧਰਲੇ ਬੰਨੇ ਵੀ ਤੇ ਥਾਰਾਂ ਖੜੀਆਂ ਨੇ ਤੇ ਇਹ ਇਹਨੂੰ ਕੁਝ ਕਰੀ ਜਾਂਦੇ ਆ, ਬਲੈਕ ਅਲੋਏ ਵਗੈਰਾ ਸਾਰਾ ਕੁਝ ਤੁਸੀਂ ਜੋ ਵੀ ਚਾਹੋ ਸਾਰਾ ਇੱਥੇ ਹੋ ਜਾਂਦਾ ਵੀ। ਇਹ 'ਚ ਕਾਫੀ ਕੰਮ ਇਹ 'ਚ ਬਾਈ ਹੁਣਾਂ ਨੇ ਕਰਿਆ ਹੋਇਆ ਆਲਮੋਸਟ, ਤੇ ਕੁਝ ਰਹਿੰਦਾ ਹੋਣਾ ਉਹ ਕਰੀ ਜਾਂਦੇ ਆ। ਤੇ ਫਿਲਹਾਲ ਬਾਈ ਨੂੰ ਮਿਲ ਲੈਂਦੇ ਆਪਾਂ। ਇਹ ਕਿਆ ਬਾਤ ਹੈ, ਨਾਡੋ ਗ੍ਰੇ ਕਰੀ ਹੋਈ ਬਾਈ, i20 ਵੀ ਖੜੀ ਹੈ। ਬਾਈ ਕੀ ਹਾਲ ਚਾਲ ਹੈ? ਠੀਕ ਠਾਕ ਹੋ? ਖਿੱਚੀ ਜਾਂਦੇ ਹੋ ਕੰਮ ਨੂੰ? ਸਤਿ ਸ਼੍ਰੀ ਅਕਾਲ ਬਾਈ ਸਾਰੇ ਵਿਊਅਰਸ ਨੂੰ। ਬਾਈ ਸਾਡੇ ਵੱਲੋਂ ਹੈਲੋ ਹਾਈ ਪਹਿਲਾਂ ਤੇ ਸਾਰੇ ਜਣਿਆਂ ਨੂੰ। ਤੇ ਅੱਜ ਜਿਹੜਾ ਮੇਜਰ ਪ੍ਰੋਜੈਕਟ ਹੈਗਾ ਤੁਹਾਨੂੰ ਦੱਸਾਂਗੇ। ਤੇ ਬਾਈ ਪਹਿਲਾਂ ਮੈਨੂੰ ਇਹ ਦੱਸੋ ਇਹ ਕੀ ਕਰਿਆ? ਇਹ ਬਾਈ ਆਪਣਾ ਪੋਲੋ ਹੈਗੀ ਹੈ 2009 ਮਾਡਲ, ਇਹਨੂੰ ਕਨਵਰਟ ਕਰਿਆ ਆਪਣਾ ਜੀਟੀ ਕਿਟ ਲਾਈ ਹੈ ਇਹਨੂੰ, ਪਲੱਸ ਨਾਡੋ ਗ੍ਰੇ ਨੂੰ ਮਤਲਬ ਪੇਂਟ ਕੀਤਾ, ਠੀਕ ਹੈ। ਕਿੰਨਾ ਖਰਚਾ ਆ ਗਿਆ ਇਹਦਾ? ਅਰਾਊਂਡ ਟੋਟਲ ਬਜਟ ਹਲੇ ਤੱਕ ਜੋ ਆਇਆ ਗੱਡੀ ਦਾ 70-80,000 ਦੇ ਕਰੀਬ ਆਇਆ। ਫਿਰ ਤਾਂ ਕੋਈ ਬਾਹਲਾ ਨਹੀਂ ਹੈਗਾ ਨਾ, ਜਾਇਜ਼ ਜਿਹਾ ਹੀ ਹੈ। ਤੇ ਕਿੱਟ ਵੀ ਲੱਗ ਗਈ ਤੇ ਅੱਜ ਅਸੀਂ ਵੀ ਕਿੱਟ ਚੇਂਜ ਕਰਾਉਣ ਆਇਆ ਵੈਸੇ ਤੇ ਸਾਡੀ ਵੀ ਰੈਡੀ ਹੋ ਗਈ ਹੈ। ਇਹ ਵੀ ਸੇਮ ਫੇਸ ਲਿਫਟ ਹੋਈ ਹੈ, ਤੁਹਾਡੀ ਵੀ ਰੈਡੀ ਹੈਗੀ ਹੈ ਕਿੱਟ। ਖੜਾ ਇਸ ਟਾਈਮ ਹਾਈਬ੍ਰਿਡ ਕਸਟਮ ਤੇ ਆਫੀਸ਼ੀਅਲੀ ਇਹ ਸੈਕਟਰ 13 ਹੋ ਚੁੱਕਿਆ। ਹਾਂਜੀ ਸੈਕਟਰ 13 ਚੰਡੀਗੜ੍ਹ ਤੇ ਮਨੀ ਮਾਜਰੇ ਨੂੰ ਵੈਸੇ ਕਿਹਾ ਜਾਂਦਾ ਹੈ ਨਾ। ਹਾਂਜੀ ਤੇ ਇੱਥੇ ਹੈਗੇ, ਬਾਕੀ ਮੈਂ ਮੈਂਸ਼ਨ ਕਰ ਰਿਹਾ, ਕੋਈ ਇਨਕੁਆਰੀ ਕੋਈ ਕਿਸੇ ਨੇ ਕਿੱਟ ਚੇਂਜ ਕਰਾਉਣੀ ਹੈ, ਕੁਝ ਵੀ ਕਰਾਉਣਾ ਹੈ ਗੱਡੀ 'ਚ, ਨੰਬਰ ਚੱਲਦਾ, ਕਾਲ ਕਰ ਲਿਓ, ਇੰਸਟਾ ਤੇ ਫੋਲੋ ਕਰ ਲਿਓ। ਤੇ ਮੈਨੂੰ ਹੁਣ ਦਿਖਾਓ ਸਾਡਾ ਸਮਾਨ ਕਿੱਥੇ ਕੀ ਹੈਗਾ। ਇਹ ਵੀ ਇਹ ਥਾਰ ਦਾ ਪ੍ਰੋਪਰ ਤੁਹਾਨੂੰ ਅਲੱਗ ਵਲੌਗ ਦਵਾਂਗੇ ਕਿਉਂਕਿ ਇਹ 'ਚ ਬਾਈ ਨੇ ਫੁੱਲੀ ਮੋਡੀਫਾਈਡ ਕੀਤੀ ਹੈ। ਸਿਰਫ ਟਾਇਰ ਰਹਿੰਦੇ ਆ ਚੇਂਜ ਹੋਣ ਵਾਲੇ ਥਿੰਗ ਹਨਾ। ਟਾਇਰ ਮੇ ਵੀ ਅੱਜ ਸ਼ਾਮ ਤੱਕ ਆ ਜਾਣੇ ਤੇ ਤਾਂ ਰੈਡੀ ਹੋ ਜੂਗੀ। 33 ਨੰਬਰ ਪੈਣਾ ਹਨਾ, 35। ਤੇ ਬਾਕੀ ਤੁਹਾਨੂੰ ਇਹਦਾ ਵਲੌਗ ਅਲੱਗ ਵੇਖੋ, ਮੈਂ ਉਹ ਪਾਇਆ ਹੋਇਆ ਆਲਰੇਡੀ ਵੀ ਕੀ ਕੀਤਾ, ਕੀ ਪ੍ਰਾਈਸਿੰਗ, ਕੀ ਸਿਸਟਮ ਹੈ। ਤੇ ਸਾਡੇ ਵਾਲੀ ਆਪਾਂ ਗੱਡੀ ਇੱਥੇ ਲਈ ਹੈ ਲਾ, ਤੇ ਹੁਣ ਇਹ ਇੱਕ ਦਿੱਲੀ ਤੋਂ ਆਈ ਹੋਈ ਹੈ ਸਪੈਸ਼ਲ ਗੱਡੀ, ਠੀਕ ਹੈ। ਇਹ ਵੀ ਕਨਵਰਟ ਹੋਣ ਲਈ ਆਈ ਹੈ ਨਾ। ਇਹ ਹਾਂਜੀ ਇਹ ਲੈਜੈਂਡਰ ਦੀ ਕਿੱਟ ਲੱਗਣੀ ਹੈ। ਆਪਣੀ ਜੋ ਗੱਡੀ ਦੀ ਕਿੱਟ ਸੀਗੀ ਉਹ ਸਿਗਮਾ ਦੀ ਕਿੱਟ ਹੈ ਆਪਣੀ, ਠੀਕ ਹੈ। ਉਹ ਕਿੱਥੇ ਆ ਫਿਰ ਦਿਖਾ ਦਈਏ ਆਪਾਂ ਇੱਥੇ ਬਾਈ ਵਿਊਅਰ ਨੂੰ ਆਪਾਂ ਸ਼ੋਅ ਕਰ ਦਿੰਦੇ ਹਾਂ ਹਨਾ, ਇੱਥੇ ਰੱਖ ਕੇ ਵੀ ਕਿੱਦਾਂ ਇੱਥੇ ਅਨਬਾਕਸ ਕਰ ਲੈਨੇ ਹਨਾ। ਪਿੱਛੇ ਬਾਈ ਹੁਣ ਦਾ ਪੇਂਟ ਬੂਥ ਵਗੈਰਾ ਸਾਰਾ ਪਲਾਂਟ ਲੱਗਿਆ, ਪਰ ਉਹ ਤੁਹਾਨੂੰ ਫੇਰ ਵਿਖਾਉਂਗਾ ਕਿਉਂਕਿ ਅੱਜ ਸਾਡਾ ਕੰਮ ਇਹੋ ਹੀ ਹੈ ਮੇਜਰ ਜਿਹੜਾ। ਹਾਂਜੀ ਵੀ ਦੋਸਤੋ ਕੀ ਹਾਲ ਚਾਲ ਨੇ, ਉਮੀਦ ਆ ਸਾਰੇ ਵਧੀਆ ਹੋਵੋਗੇ। ਮੈਂ ਹੈਗਾ ਦਿਆਕਰਨ, ਤੁਸੀਂ ਦੇਖ ਰਹੇ ਹੋ ਦਿਆਕਰਨ ਵਲੌਗਸ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਸਾਰਾ ਖਲਾਰਾ ਪਾ ਕੇ ਬੈਠੇ ਆ ਆਪਾਂ। ਖਲਾਰਾ ਕਿਉਂ ਪਾਏ ਆ? ਕਿਉਂਕਿ ਜਦੋਂ ਹਾਈਬ੍ਰਿਡ ਆਈਏ ਤੇ ਖਲਾਰਾ ਤੇ ਪੈਂਦਾ ਹੀ ਹੈ, ਕਿਉਂਕਿ ਸ਼ੌਂਕ ਜਿਹੜੇ ਸਾਡੇ ਨੇ ਉਹ ਇੱਥੇ ਆਣ ਕੇ ਹੀ ਪੁੱਗਦੇ ਨੇ। ਹੁਣ ਵੀ ਜਿੱਦਾਂ ਤੁਸੀਂ ਵਹਿੰਦੇ ਰਹਿੰਦੇ ਹੋ ਸਾਡੇ ਵਲੌਗ, ਸਾਰਾ ਕੁਝ ਚੱਲਦਾ ਰਹਿੰਦਾ, ਅਪਗ੍ਰੇਡੇਸ਼ਨ ਅਸੀਂ ਕਰਦੇ ਰਹਿੰਦੇ ਹਾਂ ਗੱਡੀਆਂ ਨੂੰ, ਠੀਕ ਹੈ। ਇਹ ਮੇਰੇ ਵਾਲੀ ਫੋਰਚੂਨਰ ਖੜੀ ਹੈ, ਇਹ ਆਈ ਹੈ ਇੱਕ ਦਿੱਲੀ ਤੋਂ ਸਪੈਸ਼ਲ। ਤੇ ਮੇਰਾ ਆਲਮੋਸਟ ਸਾਰੀ ਗੱਡੀ ਦਾ ਕੰਮ ਇਹਨਾਂ ਕੋਲੋਂ ਹੀ ਹੁੰਦਾ ਹੈ। ਜਿਹੜੇ ਪੁੱਛਦੇ ਹੁੰਦੇ ਆ ਵਿਊਅਰਸ, ਸੀਟ ਕਵਰ ਹੋ ਗਏ, ਲਾਈਟ ਹੋ ਗਏ, ਐਨੀਥਿੰਗ, ਕਿਸੇ ਗੱਡੀ ਦਾ ਵੀ ਕੁਝ ਵੀ ਕਰਾ ਸਕਦੇ ਹੋ। ਤੇ ਆਪਣੇ ਰਣਜੀਤ ਭਾਈ ਅੱਜ ਹੁਣ ਮੈਨੂੰ ਪਹਿਲੀ ਤਾਂ ਗੱਲ ਇਹ ਦੱਸੋ ਕਿ ਜਿਵੇਂ ਕਿ ਅਸੀਂ ਸਟੋਰੀਆਂ ਪਾ ਰਹੇ ਸੀ, ਪੁਰਾਣੇ ਵਲੌਗ 'ਚ ਵੀ ਦੱਸ ਰਹੇ ਸੀ, ਲਦਾਖ ਟ੍ਰਿਪ ਬਾਰੇ ਵੀ ਅਸੀਂ ਜੋ ਸਸਪੈਂਸ਼ਨ ਵਗੈਰਾ ਪਾਈਆਂ ਉਦੋਂ ਤੋਂ ਹੀ ਸੋਚ ਰਹੇ ਸੀ ਵੀ ਕਿੱਟ ਚੇਂਜ ਕਰਨੀ ਹੈ ਨਾ। ਹੁਣ ਇਹ ਸਾਡੇ ਸਾਹਮਣੇ ਸਾਰੀ ਕਿੱਟ ਹੈ, ਪੂਰੀ ਕਿੱਟ ਹੈ ਥੋੜੀ ਜੋ ਆਪਣੀ ਨਵੀਂ ਮਾਡਲ ਸਿਗਮਾ 2023 ਮਾਡਲ ਦੀ ਕਿੱਟ ਹੈ ਇਸ ਆਪਣੀ ਸਾਰੀ। ਇਹ ਜਿਹੜੀ ਇਸ ਟਾਈਮ ਲੇਟੈਸਟ ਫੋਰਚੂਨਰ ਚੱਲ ਰਹੀ ਉਹਦੀ ਹੈ ਹਨਾ। ਇਸ ਕਰਕੇ ਬਾਈ ਇਹ ਮੇਰੇ ਜਿਹੜੀ ਫੋਰਚੂਨਰ ਹੈਗੀ 17 ਮਾਡਲ,
ਤੇ ਇਹ ਆਪਾਂ ਲਈ ਸੀਗੀ ਸੈਕਿੰਡ ਹੈਂਡ। ਤੇ ਦੂਜੀ ਗੱਲ ਇਹ 'ਚ ਅਪਗ੍ਰੇਡੇਸ਼ਨਸ ਕਰ ਕਰਕੇ ਅਸੀਂ ਇਹਨੂੰ ਪ੍ਰੋਪਰ ਚੱਕ ਵੀ ਬਣਾ ਲਿਆ। ਹੁਣ ਜਿਹੜੀ ਕੰਮ ਕਰ ਰਹੇ ਆ ਇਹ ਤੋਂ ਅੱਗੇ ਮੇਰੇ ਹਿਸਾਬ ਨਾਲ ਅਜੇ ਕੁਝ ਹੈ ਨਹੀਂ, ਹਾਲੇ ਕੋਈ ਮਾਡਲ ਲਾਂਚ ਨਹੀਂ ਹੋਇਆ ਇਸ ਤੋਂ ਬਾਅਦ। ਲਾਂਚ ਹੀ ਨਹੀਂ ਹੋਇਆ। ਇਹ ਟਾਈਪ 3 ਹੈ, ਇਹਨੂੰ ਕਹਿੰਦੇ ਹੁੰਦੇ ਆ ਵੈਸੇ ਆਪਾਂ, ਤੇ ਟਾਈਪ 3 ਆ। ਇਹ ਆਈ ਹੈ 2016 ਦੇ ਵਿੱਚ ਸਤੰਬਰ ਤੋਂ ਬਾਅਦ ਤੇ ਆਲਮੋਸਟ 21 ਤੱਕ। ਹਾਂਜੀ ਹਾਂ ਹਨਾ 21 ਤੋਂ ਬਾਅਦ ਆਪਣੇ ਫਿਰ ਦੂਜੀ ਚੱਲ ਪਈ ਹਨਾ। ਫਿਰ ਉਸ ਤੋਂ ਬਾਅਦ ਆਪਣਾ ਇਹ ਵਾਲੀ ਇਹ ਮਾਡਲ ਚੱਲ ਪਿਆ ਜੋ ਅਸੀਂ ਚੇਂਜ ਕਰ ਰਹੇ ਟਾਈਪ 4। ਦੋ ਮਾਡਲ ਹੈਗੇ, ਇੱਕ ਲੈਜੈਂਡਰ ਹੈ, ਇੱਕ ਆਪਣਾ ਜੋ ਅਸੀਂ ਚੇਂਜ ਕਰ ਰਹੇ ਇਹ ਵਾਲਾ ਮਾਡਲ। ਲੈਜੈਂਡਰ ਤੇ ਉਸ ਰੀਸੈਂਟਲੀ ਆਇਆ ਸਾਲ ਡੇਢ ਸਾਲ ਪਹਿਲਾਂ ਹਨਾ। ਹਾਂਜੀ ਹਾਂ ਲੈਜੈਂਡਰ ਇਸੀ ਦਾ ਇੱਕ ਥੋੜਾ ਅਪਗ੍ਰੇਡਡ ਜਿਹਾ ਵਰਜ਼ਨ ਹੈ ਜਿਸ ਤੇ ਥੋੜਾ ਆਪਣਾ ਹੈਡਲੈਂਪਸ ਦੀ ਚੇਂਜਸ ਹੈ, ਥੋੜੀ ਬੰਪਰ ਦੀ ਚੇਂਜਸ ਹੈ ਤੇ ਉਸੇ ਬੋਡੀ ਸੇਮ ਹੈ ਬਾਕੀ। ਠੀਕ, ਉਹ ਮੇਰੇ ਹਿਸਾਬ ਨਾਲ ਤੁਸੀਂ ਇਹਨੂੰ ਕਰ ਰਹੇ ਹੋ। ਹਾਂ ਇਹ ਗੱਡੀ ਜੋ ਆਈ ਹੋਈ ਹੈ ਆਪਣੇ ਕੋਲੇ ਲੈਜੈਂਡਰ ਚ ਕਨਵਰਟ ਹੋ ਰਹੀ ਹੈ। ਓਕੇ, ਤੇ ਬਾਈ ਉਹ ਕਰਨ ਵਾਲਿਆਂ ਤੇ ਫਿਲਹਾਲ ਜਿਹੜੀ ਗੱਲ ਆ ਆਪਾਂ ਹੁਣੀ ਕਿੱਟ ਜਿਹੜੀ ਆ ਇਹ ਵੀ ਤੁਹਾਨੂੰ ਦੱਸ ਦਿੰਦਾ ਕਿ ਬਾਈ ਹੁਣੀ ਕਹਿੰਦੇ ਵੀ ਵੈਸੇ ਤਾਂ 2 ਘੰਟਿਆਂ 'ਚ ਅਸੀਂ ਤੁਹਾਨੂੰ ਕਿੱਟ ਚੇਂਜ ਕਰਕੇ ਦੇ ਸਕਦੇ ਹਾਂ, ਬਟ ਉਹਦੇ ਕੁਝ ਕੰਡੀਸ਼ਨਸ ਨੇ। ਕੰਡੀਸ਼ਨਸ ਕੀ ਨੇ ਵੀ ਇਹ ਚੀਜ਼ਾਂ ਵੈਸੇ ਆਉਂਦੀਆਂ ਨੇ ਇਦਾਂ, ਇੱਧਰ ਰੋ ਆਉਂਦੀਆਂ ਇਹ ਚੀਜ਼ਾਂ, ਇਹ ਪੇਂਟਲੈਸ ਹੁੰਦੀਆਂ, ਤੁਸੀਂ ਦੇਖ ਸਕਦੇ ਆ ਬੰਪਰ ਹੋਰ ਵੀ। ਇਹ ਸਾਰੀਆਂ ਕਿੱਟਾਂ ਹੀ ਪਈਆਂ ਵੈਸੇ ਨਾ। ਹੋਰ ਲਾਸਟ ਟਾਈਮ ਜਦੋਂ ਮੇਰੇ ਕੋਲ ਆਏ ਸੀ ਆਪਾਂ ਤੁਹਾਡੀ ਗੱਡੀ ਦਾ ਕੋਡ ਲੈ ਲਿਆ ਸੀ। ਹਾਂ, ਵੀ ਮੈਨੂੰ ਕਿਹਾ ਸੀ। ਹੁਣ ਉਹਦੇ ਕਰਕੇ ਸਾਨੂੰ ਇਹ ਫਾਇਦਾ ਹੋਇਆ, ਕਿੱਟ ਪੇਂਟ ਕਰਕੇ DRLs ਵਗੈਰਾ ਛੋਟੇ-ਮੋਟੇ ਚਾਈਲਡ ਪਾਰਟ ਲਾ ਕੇ ਕੰਪੋਨੈਂਟਸ ਦੇ ਨਾਲ ਕਿੱਟ ਬਿਲਕੁਲ ਰੈਡੀ ਹੈ। ਸਾਰੀ ਫਨਾ ਓਕੇ ਹੋ ਗਈ। ਇਸ ਕਰਕੇ ਇਹਨਾਂ ਨੇ ਪੇਂਟ ਵਗੈਰਾ ਇਹਦੇ ਨਾਲ ਮੈਚ ਕਰ ਲਿਆ, ਜਿਹੜਾ ਕਿ ਹੁਣ ਇਹ ਖੋਲਣਗੇ ਸਾਰਾ ਸਮਾਨ ਤੇ ਇਹ ਸਾਰਾ ਇਹਨੂੰ ਫਿੱਟ ਹੋ ਜਾਊਗਾ ਤੇ ਇਹ ਗੱਡੀ ਬਣ ਜੂਗੀ ਹੁਣ ਟਾਈਪ 4, ਜਿਹਦਾ ਕਿ ਵੈਸੇ ਕੋਈ ਚਲਾਨ ਨਹੀਂਗਾ, ਪੰਗਾ ਨਹੀਂਗਾ। ਹਾਂ RC ਉੱਤੇ ਇੱਕ ਲਿਖਿਆ ਹੁੰਦਾ ਟਾਈਪ 3 ਟਾਈਪ 4 ਉਹ ਹੁੰਦਾ, ਪਰ ਕੋਈ ਏਡਾ ਫਰਕ ਨਹੀਂ ਪੈਂਦਾ, ਕੋਈ ਪੁੱਛਦਾ ਨਹੀਂ, ਕੋਈ ਚੱਕਰ ਨਹੀਂਗਾ, ਤੁਸੀਂ ਇਹ ਕਰਾ ਸਕਦੇ ਹੋ। ਬਟ ਜੇ ਲੈਜੈਂਡਰ 'ਚ ਕਨਵਰਟ ਕਰਵਾਉਂਦੇ ਹੋ ਤੇ ਉਹਦਾ ਵੀ ਕੋਈ ਏਡਾ ਚੱਕਰ ਨਹੀਂ ਹੈਗਾ, ਉਹ ਵੀ ਹੋ ਜਾਂਦੀ ਹੈ। ਪਰ ਇਹ ਕਿ ਉਹ ਟੋਟਲੀ ਐਕਚੁਅਲੀ ਬੇਸ ਫੋਰਚੂਨਰ ਹੈ ਦੋਨੋਂ ਇਹ। ਹਾਂ, ਦੋਵੇਂ ਬੇਸ ਆਏ ਨੇ। ਇਸ ਕਰਕੇ ਹੁਣ ਕਰਾਂਗੇ ਆਪਾਂ ਸਮਾਨ ਫਿੱਟ ਤੇ, ਪਰ ਉਸ ਤੋਂ ਪਹਿਲਾਂ ਮੈਨੂੰ ਇਹ ਦੱਸੋ ਬਾਈ ਵੀ ਇਹ ਕੰਪਨੀ ਦੀ ਕਿੱਟ ਹੁੰਦੀ ਹੈ, ਚਾਈਨੀਜ਼ ਹੁੰਦੀ ਹੈ, ਤਾਈਵਾਨੀ? ਜਿਹੜੀ ਵੀ ਮੇਰੀ ਕਿੱਟ ਹੈ ਇਸ 'ਚ ਤੁਹਾਨੂੰ ਸਭ ਤੇ ਪਾਰਟ ਨੰਬਰ ਮੈਂਸ਼ਨ ਮਿਲ ਜਾਊਗਾ। ਠੀਕ ਹੈ, ਮੇਡ ਇਨ ਥਾਈਲੈਂਡ ਕਿੱਟ ਹੈ, ਮਤਲਬ ਮੈਂ ਪ੍ਰੋਪਰ ਆਪਣਾ ਟੋਇਟਾ ਦੀ ਮੈਨੂਫੈਕਚਰਡ ਦੀ ਕਿੱਟ ਨਹੀਂ ਹੈਗੀ ਇਹ। ਉਹ ਬਹੁਤ ਕਾਸਟਲੀ ਹੋਣੀ ਆ, ਬਹੁਤ ਹੀ ਜ਼ਿਆਦਾ ਕੋਸਟਲੀ ਕਿੱਟ ਹੈ। ਉਹ ਅਰਾਊਂਡ ਕੋਸਟ ਕਰਦੀ ਹੈ 6 ਤੋਂ 7 ਲੱਖ ਰੁਪਏ। ਹਾਂ, ਇਹ ਬਹੁਤ ਹੀ ਘੱਟ ਬਜਟ 'ਚ ਗੱਡੀ ਆਪਣੀ ਰੈਡੀ ਹੋ ਜਾਂਦੀ ਹੈ। ਮੇਡ ਇਨ ਥਾਈਲੈਂਡ ਕਿੱਟ ਹੈ, ਤੁਸੀਂ ਪ੍ਰੋਡਕਟ ਦੇ ਉੱਪਰ ਥਾਈਲੈਂਡ ਦੇ ਸਟੈਂਪ ਦੇਖ ਸਕਦੇ ਆ, ਪਲੱਸ ਈਵਨ ਤੁਹਾਨੂੰ ਪਾਰਟ ਨੰਬਰ ਕੱਲੇ ਪ੍ਰੋਡਕਟ ਤੇ ਮਿਲੇਗਾ ਟੋਇਟਾ ਦਾ। ਠੀਕ ਹੈ, ਤੇ ਇਸ ਕਰਕੇ ਬਾਕੀ ਬਾਈ ਇਹਦੀ ਗਾਰੰਟੀ ਵਾਰੰਟੀ ਤੇ ਕੋਈ ਨਹੀਂ ਹੁੰਦੀ ਬਾਈ? ਗਾਰੰਟੀ ਨਹੀਂ ਕੁਝ ਹੁੰਦੀ, ਬਾਕੀ ਕਈ ਲੋਕਾਂ ਨੂੰ ਲਾਈਟਾਂ 'ਚ ਪ੍ਰੋਬਲਮ ਆ ਜਾਂਦੀ ਹੈ। ਉਹਦੇ ਤੁਹਾਨੂੰ ਪਤਾ ਹੀ ਹੈ, ਲਾਈਟਾਂ ਸਾਡਾ ਸ਼ੁਰੂ ਤੋਂ ਮੇਨ ਕੰਮ ਲਾਈਟਾਂ ਦਾ ਰਿਹਾ, ਤਾਂ ਅਸੀਂ ਲਾਈਟਾਂ ਰਿਪੇਅਰ ਕਰ ਦਿੰਦੇ ਜੇ ਸਾਨੂੰ ਕੰਪੋਨੈਂਟ ਮਿਲ ਜਾਂਦੇ ਆ। ਠੀਕ ਹੈ, ਇਸ ਕਰਕੇ ਇਹ ਵੀ ਚੀਜ਼ ਹੈਗੀ ਹੈ, ਕੁਛ ਚੀਜ਼ਾਂ ਹੈਗੀਆਂ। ਕਿੰਨੇ ਦੀ ਕਿੱਟ ਹੈ, ਕਿੰਨਾ ਟਾਈਮ ਲੱਗ ਰਿਹਾ, ਐਂਡ 'ਚ ਦੱਸਾਂਗੇ। ਫਿਲਹਾਲ ਤੁਹਾਨੂੰ ਦੱਸ ਦਿੰਦਾ ਇਹ ਬੰਪਰ ਹੈ ਪ੍ਰੋਪਰ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਬਾਈ ਉਹਨਾਂ ਨੇ ਪੇਂਟ ਵਗੈਰਾ ਇਹਨੂੰ ਕਰ ਲਿਆ ਜਿੱਦਾਂ ਹੁੰਦਾ ਸੀ, ਇਹ ਸਾਰਾ ਸਮਾਨ ਇਹਨਾਂ ਨੇ ਫਿੱਟ ਕਰਤਾ। ਬਾਈ ਇਹਦੀ ਜਿਹੜੀਆਂ ਲਾਈਟਸ ਨੇ ਫੈਗ ਲੈਂਪਸ ਨੇ ਮੈਨੂੰ ਇਹ ਪਸੰਦ ਨਹੀਂ, ਆਪਾਂ ਇਹ ਚੇਂਜ ਵੀ ਕਰਨੇ ਆ। ਠੀਕ ਹੈ, ਇਹਦੀ ਅਪਗ੍ਰੇਡੇਸ਼ਨ ਹੈਗੀ ਆਪਣੇ ਕੋਲ, ਬਹੁਤ ਹੀ ਵਧੀਆ ਅਪਗ੍ਰੇਡੇਸ਼ਨ ਹੈ। ਚਲੋ ਆਪਾਂ ਫਿਰ ਉੱਪਰ ਦਿਖਾ ਦਾਂਗੇ। ਉਸ ਤੋਂ ਬਾਅਦ ਬਾਈ ਇਹ ਲਾਈਟ ਹੈ ਜਿਹੜੀ, ਇਹ ਤੁਸੀਂ ਦੇਖ ਸਕਦੇ ਹੋ ਥਾਈਲੈਂਡ ਲਿਖਿਆ ਹੋਇਆ ਪ੍ਰੋਪਰ ਇਹਦੇ ਉੱਤੇ। ਠੀਕ ਹੈ, ਮਤਲਬ ਮੇਡ ਇਨ ਥਾਈਲੈਂਡ ਹੈ ਤੇ ਵੈਸੇ ਤਾਈਵਾਨੀ ਵੀ ਆਉਂਦੀ ਹੈ। ਤੇ ਇਹ ਪ੍ਰੋਪਰ ਬਾਈ ਲਾਈਟ ਹੈ, ਇਹਦੇ 'ਚ ਹੁਣ ਦੇਖ ਸਕਦੇ ਹੋ DRL ਵਗੈਰਾ ਚੇਂਜ ਹੋ ਗਈ, ਪ੍ਰੋਜੈਕਟਰ ਚੇਂਜ ਹੋ ਗਿਆ, ਇਹਦਾ ਬਲੈਕ ਆ ਸਾਰੀ ਅੰਦਰੋਂ। ਇਹਦੀ ਤੇ ਇਹਦੀ ਫਰਕ ਦੇਖ ਸਕਦੇ ਹੋ ਲਾਈਟ ਦਾ। ਅਗਲੇ ਬੰਨੇ ਬੈਕ ਲਾਈਟਸ ਨੇ, ਠੀਕ ਹੈ, ਜਿਹੜੀ ਪਿੱਛੇ ਲੱਗਣੀਆਂ। ਇਹ ਇੱਕ ਸਟ੍ਰਿਪ ਆਉਂਦੀ ਹੈ, ਗ੍ਰਿਲ ਹੈ ਇਹਦੀ, ਸਾਈਡਾਂ ਵਾਲਾ ਹਿੱਸਾ ਹੈ, ਮਤਲਬ ਕਾਫੀ ਕੁਝ ਇਹਦੇ ਵਿੱਚ ਹੈਗਾ। ਹੁਣ ਆਪਾਂ ਇਹਨੂੰ ਸਾਰਾ ਖੋਲ ਦਾਂਗੇ, ਇਹਨੂੰ ਫਿੱਟ ਕਰਦੇ ਤੁਹਾਨੂੰ ਦਿਖਾ ਦਾਂਗੇ ਕਿੰਨਾ ਟਾਈਮ ਲੱਗਿਆ, ਕੀ ਸਿਸਟਮ ਆ ਸਾਰਾ। ਤੇ ਬਾਕੀ ਰਹੀ ਗੱਲ ਬਾਈ, ਇਹ ਕਿੱਟ ਜਿਹੜੀ ਹੈ, ਇਹ ਕੰਪਲੀਟ ਕਿੱਟ ਜਿਹੜੀ ਹੈ ਹਨਾ, ਇਹਦੇ 'ਚ ਕੋਈ ਹੋਰ ਹੇਰਾਫੇਰੀ ਵੀ ਹੁੰਦੀ ਆ ਮਾਰਕੀਟ ਦਾ? ਚਾਈਨੀਜ਼ ਕਹਿੰਦੇ ਸਸਤੀ ਮਿਲ ਜਾਂਦੀ ਹੈ ਮਾਰਕੀਟ 'ਚ। ਲੋਕੀ ਕਸਟਮਰ ਨੂੰ ਇਹਦਾ ਮੈਨੂਪਲੇਟ ਕਰਨ ਲਈ ਬੁਲਾ ਲੈਂਦੇ ਆ ਕਿੱਟ ਫਿੱਟ, ਫਿਰ ਐਂਡ 'ਚ ਕਹਿੰਦੇ ਕਿ ਉਹਦੇ 'ਚ ਟੇਲ ਲੈਂਪ ਤੁਹਾਨੂੰ ਐਕਸਟਰਾ ਪੇ ਕਰਨਾ ਪੈਣਾ। ਆਪਣੇ ਕੋਲ ਜੋ ਕਿੱਟ 'ਚ ਆਏਗਾ ਪੂਰਾ ਸਮਾਨ ਤੁਹਾਨੂੰ ਦੱਸਤਾ, ਪੂਰਾ ਜੋ ਹੈਗਾ ਉਹ ਪੂਰਾ ਦਵਾਂਗੇ। ਠੀਕ ਹੈ, ਤੇ ਬਾਕੀ ਭਾਈ ਹੁਣ ਇਹਦੀ ਕਰਦੇ ਆ ਫਿਟਿੰਗ ਸ਼ੁਰੂ। ਇਹ ਆਪਾਂ ਟਾਈਮ ਲੈਪਸ ਵੀ ਪਾ ਦਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਦੇਖਦੇ ਆ ਇਹਦੇ ਪ੍ਰੋਜੈਕਟਰ ਕਿਹੜੇ ਪਾਉਣੇ ਨੇ, ਕਿਹੜੀ ਕੰਪਨੀ ਦੇ ਪਾਉਣੇ, ਕਿਉਂਕਿ ਸਾਰੇ ਬ੍ਰਾਂਡਸ ਇਹਨਾਂ ਕੋਲ ਇੱਥੇ ਅਵੇਲੇਬਲ ਨੇ। ਬਾਕੀ ਭਾਈ ਇਹ ਜਿਹੜੀਆਂ ਕਿਟਸ ਨੇ ਇਹ ਵੀ ਇਹਨਾਂ ਕੋਲੇ ਅਵੇਲੇਬਲ ਨੇ। ਜਿੱਦਾਂ ਬਾਈ ਜ਼ਰੂਰੀ ਨਹੀਂ ਹੈਗਾ ਤੁਸੀਂ ਫੋਰਚੂਨਰ ਹੀ ਬਣਾਣੀ ਹੈ, ਮੇਰੇ ਕੋਲ ਤੁਸੀਂ ਫੋਰਚੂਨਰ ਦੀ ਲੈਕਸਸ ਕਿੱਟ ਵੀ ਲੈ ਸਕਦੇ ਆ। ਇਹ ਫੋਰਚੂਨਰ ਦੀ ਲੈਕਸਸ ਕਿੱਟ ਹੈ ਜੋ ਵੱਡੀ F50 ਚ ਲੱਗ ਕੇ ਆਉਂਦੀ ਹੈ, ਉਹ ਵੀ ਹੈਗੀ ਆ, ਉਹ ਵੀ ਅਸੀਂ ਇਸ ਮਾਡਲ ਨੂੰ ਬਣਾ ਸਕਦੇ ਹਾਂ। ਠੀਕ ਹੈ, ਬਟ ਉਸ ਚ ਫਿਰ ਥੋੜਾ ਮੋਡੀਫਾਈਡ ਹੋ ਜਾਂਦੀ ਹੈ ਗੱਡੀ, ਪਤਾ ਲੱਗਦਾ ਦੂਰ ਤੋਂ ਕਿ ਇਹ ਚੇਂਜ ਹੋਇਆ ਹੋਇਆ। ਠੀਕ ਹੈ, ਤੇ ਭਾਈ ਉਹ ਲੈਜੈਂਡਰ ਵਾਲੀ ਕਿੱਟ ਆ ਸਾਰੀ ਪੈਕ ਹੀ ਪਈ ਹੈ ਹਨਾ। ਲੈਜੈਂਡਰ ਦੀ ਕਿੱਟ ਹੁਣੇ ਤੁਹਾਡੇ ਮੂਰੇ ਉਤਰੀ ਹੈ ਟਰਾਂਸਪੋਰਟ ਤੋਂ, ਬਸ ਇਸ ਚ ਲੱਗਣੀ ਹੈ, ਲੈਜੈਂਡਰ ਬਣਨੀ ਹੈ। ਬਾਕੀ ਭਾਈ ਕਾਫੀ ਦੂਰੋਂ ਆਉਂਦੇ ਆ। ਤੇ ਵੈਸੇ ਕਿੰਨਾ ਕੁ ਟਾਈਮ ਵੈਸੇ ਐਕਚੁਅਲ ਚ ਆਪਾਂ ਲੈਨੇ ਆ ਕਿੱਟ? ਹੁਣ ਇਹ ਗੱਡੀ ਦਾ ਜਿੱਦਾਂ ਹੀ ਮੈਨੂੰ, ਕਿਉਂਕਿ ਇਹ ਇਹਨਾਂ ਦਾ ਪਲਾਨ ਨਹੀਂ ਸੀਗਾ, ਪੇਂਟ ਹੋਈ ਨਹੀਂ ਹੋਈ ਕਿੱਟ ਤੁਸੀਂ ਦੇਖ ਰਹੇ ਹੋ, ਵਿਦਆਊਟ ਪੇਂਟ ਹੈ, ਇਹਨੂੰ ਲੱਗੂਗਾ ਐਕਚੁਅਲੀ 3 ਦਿਨ ਲੱਗ ਜਾਣੇ ਹਨਾ। ਦੂਜਾ ਬਾਈ ਸਸਪੈਂਸ਼ਨ ਵੀ ਪਾਈ ਸੀ ਆਪਾਂ ਡਾਕਟਰ ਨੈਨੋ ਦੀ, ਉਹ ਵੀ ਬਾਈ ਹੁਣਾਂ ਨੇ ਪਵਾਈ ਸੀ, ਇਹਨੂੰ ਗੱਡੀ ਨੂੰ ਵੀ ਪਾਈ ਹੋਈ, ਉਹ ਵੀ ਤੁਹਾਨੂੰ ਦਿਖਾ ਦਾਂਗੇ। ਇਹ ਦੋਨੋਂ ਗੱਡੀਆਂ ਖੜੀਆਂ, ਇੱਕ ਲਿਫਟਡ ਹੈ ਇੱਕ ਵਿਦਆਊਟ ਲਿਫਟ ਹੈ, ਉਹਦੀ ਰੂਫ ਦੀ ਹਾਈਟ ਨਾਲ ਤੁਹਾਨੂੰ ਫਰਕ ਪਤਾ ਲੱਗ ਰਿਹਾ ਹੋਣਾ। ਇਸ ਕਰਕੇ ਹਾਂ, ਈਵਨ ਮੇਰੇ ਤੋਂ ਜ਼ਿਆਦਾ ਸਾਨੂੰ ਜ਼ਿਆਦਾ ਪਤਾ ਨਹੀਂ, ਤੁਸੀਂ ਡਰਾਈਵ ਕਰਕੇ ਆਏ, ਕੰਫਰਟ ਬਹੁਤ ਜ਼ਿਆਦਾ ਸੀ ਬਾਈ, ਬਹੁਤ ਕੰਫਰਟ ਸੀ।
ਦੋਸਤੋ ਇਹ ਆਪਾਂ ਆ ਗਏ ਉੱਪਰ, ਜਿਹੜਾ ਐਕਚੁਅਲ ਸਾਰਾ ਖਜ਼ਾਨਾ ਇੱਥੇ ਪਿਆ ਹੁੰਦਾ ਵੈਸੇ ਵੀ ਸਾਰਾ ਕੁਝ ਇੱਥੋਂ ਲਾਈਟਸ ਤੁਹਾਨੂੰ ਹਰੇਕ ਤਰ੍ਹਾਂ ਦੀਆਂ ਮਿਲ ਸਕਦੀਆਂ ਨੇ। ਥਾਰ ਦੀ ਐਸੈਸਰੀ ਪਈ ਹੈ, ਬੰਪਰਸ ਪਏ ਨੇ, ਗ੍ਰਿਲਸ ਪਈਆਂ ਨੇ, ਸਾਰਾ ਕੁਝ ਹੈਗਾ ਇੱਥੇ। ਬਾਈ ਮੇਰੇ ਤੁਸੀਂ ਦਿਖਾਓ ਪ੍ਰੋਜੈਕਟਰ ਕਿਹੜੇ ਲਾਉਣੇ ਆ, ਨਾਲੇ ਆਰਮ ਰੈਸਟ ਵਗੈਰਾ ਤੁਸੀਂ ਸਾਰਾ ਕੁਝ ਲੈ ਸਕਦੇ ਆ। ਮਿਊਜ਼ਿਕ ਸਿਸਟਮ ਇਹਨਾਂ ਕੋਲ ਲਾਈਟਸ ਦੀ ਬਹੁਤ ਤਕੜੀ ਵੈਰਾਈਟੀ ਆ ਵੈਸੇ, ਹੈ ਨਾ ਬਾਈ ਆਪਣੇ ਕੋਲੇ? ਹਾਂਜੀ ਹਾਂਜੀ। ਆਪਾਂ ਕਸਟਮ ਵੀ ਕਰਦੇ ਸੀ ਪਹਿਲਾਂ ਜੀ, ਹੁਣ ਕੀ ਹੋਇਆ ਵੀ ਲਾਈਕ ਬੰਦ ਆਉਣੀਆਂ ਲੱਗ ਗਈਆਂ ਪਿੱਛੋਂ, ਤਾਂ ਕਰਕੇ ਨਹੀਂ ਹੋ ਰਹੀਆਂ? ਆਪਣਾ ਰੀਸੈਂਟਲੀ ਅੱਜ ਮੈਂ ਪਾਈ ਹੈ ਵੀਡੀਓ, ਹਾਂ ਇੰਸਟਾਗ੍ਰਾਮ ਤੇ ਪਾਈ ਸੀ। ਹਾਂ ਇੱਕ ਸਪੈਸ਼ਲ ਨਵਾਂ ਪ੍ਰੋਡਕਟ ਲਾਂਚ ਹੋ ਗਿਆ, ਠੀਕ ਹੈ। ਮੈਂ ਉਹ ਵੀ ਦਿਖਾਉਂਦਾ ਤੇ ਸਾਨੂੰ ਵੀ ਸੇਮ ਉਸੇ ਬ੍ਰਾਂਡ ਦਾ ਪ੍ਰੋਡਕਟ ਲੱਗਣਾ। ਮੈਂ ਦੋਨੋਂ ਪ੍ਰੋਡਕਟ ਅੱਜ ਤੁਹਾਨੂੰ ਦਿਖਾਊਂਗਾ, ਦੋ ਪ੍ਰੋਡਕਟਸ। ਠੀਕ ਹੈ। ਜੋ ਇੱਕ ਪ੍ਰੋਡਕਟ ਉਨ ਗੱਡੀਆਂ ਵਾਸਤੇ ਜੋ ਕਹਿੰਦੇ ਕਿ ਹੁਣ ਲਾਈਟਾਂ ਹੋ ਗਈਆਂ ਸੀਲ, ਹੁਣ ਕੋਈ ਅਪਗ੍ਰੇਡੇਸ਼ਨ ਨਹੀਂ ਹੋਏਗੀ। ਠੀਕ ਹੈ। ਵੈਸੇ ਬਾਈ ਕੋਲੇ ਸਾਰੇ ਬ੍ਰਾਂਡਸ ਪਏ ਨੇ, ਤਗੜੇ ਤਗੜੇ ਬ੍ਰਾਂਡਸ ਨੇ, ਲਾਈਕ ਓਸਰਾਮ ਲਾ ਲਓ, ਠੀਕ ਹੈ, ਰੈਟਰੋਫਿਟ ਵਗੈਰਾ, ਫਿਲਿਪਸ ਵਗੈਰਾ, ਮਤਲਬ ਸਾਰੇ ਬ੍ਰਾਂਡ ਜੀ ਇੱਥੇ ਮਿਲ ਜਾਣਗੇ ਤੇ ਜੈਨੂਇਨਸ ਜੇ ਮਿਲ ਜਾਣਗੇ ਸਾਰੇ। ਇਹ ਲਾਈਕ ਓਰੀਜਨਲ ਰੈਟਰੋਫਿਟ ਦੇ ਨਾਲ ਪਤਾ ਹੀ ਹੈ ਕੀ ਚੀਜ਼ ਹੈਗੀ ਹੈ। ਇਹ ਇੱਕ ਚੀਜ਼ ਹੋਰ ਦੱਸ ਦਿੰਨਾ, ਇਹ ਪਲੱਗ ਐਂਡ ਪਲੇ ਪ੍ਰੋਡਕਟਸ ਵੀ ਆਉਂਦੇ ਆ। ਲਾਈਕ ਤੁਹਾਡੀ ਗੱਡੀ ਹੈ, ਤੁਸੀਂ ਚਾਹੁੰਦੇ ਹੋ ਕਟਿੰਗ ਨਾ ਹੋਵੇ, ਕੁਛ ਨਾ ਹੋਵੇ, ਸਵਿਫਟ ਹੋ ਗਈ ਜਾਂ ਕੋਈ ਵੀ ਹੋ ਗਈ, ਉਹਦੇ ਵਿੱਚ ਵੀ ਬਾਈ ਉਹਨਾਂ ਕੋਲੇ ਪ੍ਰੋਡਕਟ ਅਸੀਂ 5000 ਤੋਂ ਸ਼ੁਰੂ ਹੋ ਜਾਂਦਾ ਹੈ ਨਾ, 3500 ਤੋਂ। ਹਾਂਜੀ ਹਾਂਜੀ। ਉਹ ਤੁਸੀਂ ਜਸਟ ਆਉਣਾ, ਇਹ ਬਲਬ ਕੱਢ ਦੇਣਾ ਟਿਊਬ, ਉਹ ਇਹ ਚੋਂ ਨਵੀਂ ਪਾ ਦੇਣੀ LED ਵਗੈਰਾ ਦੀ ਲਾਈਟ ਬਹੁਤ ਜ਼ਿਆਦਾ ਹੁੰਦੀ ਹੈ, ਠੀਕ ਹੈ। ਉਹ ਵਾਰੰਟੀ ਵਾਲੇ ਵੀ ਹੁੰਦੇ ਆਈ ਥਿੰਕ। ਤੇ ਅੱਛਾ ਇਹ ਨਵਾਂ ਪ੍ਰੋਡਕਟ ਆਇਆ ਹੈ ਨਾ? ਇਹ ਭਾਜੀ ਉਹਨੂੰ ਪ੍ਰੋਡਕਟ ਉਹਨ ਗੱਡੀਆਂ ਦੇ ਲਈ ਹੈ ਪ੍ਰੋਡਕਟ, ਜਿੱਦਾਂ ਹੁਣ ਅੱਜ ਕੱਲ੍ਹ ਸੀਲਡ ਬੀਮਸ ਆ ਗਈਆਂ, ਠੀਕ ਹੈ। ਜਿੱਦਾਂ ਆਪਣੀ ਫੋਰਚੂਨਰ ਦੀ ਵੀ ਹੈ ਔਰ ਕਈ ਗੱਡੀਆਂ ਦੀ ਅੱਜ ਕੱਲ੍ਹ ਸੀਲਡ ਬੀਮਸ ਆ ਗਈਆਂ। ਅਸੀਂ ਅਪਗ੍ਰੇਡ ਨਹੀਂ ਉਹਨੂੰ ਕਰ ਸਕਦੇ। ਠੀਕ ਹੈ ਜੀ। ਅਪਗ੍ਰੇਡ ਇਸ ਲਈ ਨਹੀਂ ਕਰ ਸਕਦੇ ਕਿ ਪਿੱਛੇ ਉਹਦੇ ਕਵਰ ਹੀ ਨਹੀਂ ਹੈਗਾ ਬਲਬ ਚੇਂਜ ਕਰਨ ਲਈ, ਖੋਲਣ ਨੂੰ ਹੈ ਨਹੀਂ ਕੁਝ। ਫਿਰ ਇਹ ਕਿੱਥੇ ਕਿੱਦਾਂ ਪੈਂਦਾ ਇਹ ਬਾਈ ਆਪਣਾ ਟੋਟਲ ਗਲਾਸ ਰਿਮੂਵ ਹੁੰਦਾ ਕੰਪਲੀਟ, ਜੋ ਵੀ ਸਾਡਾ ਪ੍ਰੋਸੈਸ ਹੈ। ਅਸੀਂ ਲਾਈਟਸ ਹਮੇਸ਼ਾ ਤੋਂ ਅਪਗ੍ਰੇਡ ਕਰਦੇ ਰਹੇ ਹਾਂ। ਬੇਸ ਮਾਡਲ 'ਚ ਵੀ ਪ੍ਰੋਜੈਕਟਰ ਲਾਉਂਦੇ ਰਹੇ ਹਾਂ, ਜੋ ਬੇਸ ਮਾਡਲ ਗੱਡੀਆਂ ਸੀਗੀਆਂ। ਠੀਕ ਹੈ। ਇਹ ਉਹਨਾਂ ਦੇ ਲਈ ਪ੍ਰੋਡਕਟ ਆਇਆ ਐਫੀ ਰੈਟਰੋਫਿਟ ਦਾ ਸਕਾਈ 5। ਅੱਛਾ ਮਤਲਬ ਪ੍ਰੋਜੈਕਟਰ ਆ ਗਿਆ। ਇਹ ਕੰਪਲੀਟ ਹੈ, ਤੁਸੀਂ ਦੇਖ ਸਕਦੇ ਨਾ, ਇਸ 'ਚ ਬੱਲਬ ਹੈ, ਕੋਈ ਨਬਾਏ LED ਹੈ। ਇਹ ਐਫੀ ਰੈਟਰੋਫਿਟ ਬ੍ਰਾਂਡ ਹੈ, ਸਕਾਈ 5 ਦਾ ਮਾਡਲ ਹੈ। 2 ਸਾਲ ਦੀ ਗਾਰੰਟੀ ਹੈ ਪ੍ਰੋਡਕਟ ਦੀ। ਕੀ ਪਤਾ ਕੁਝ ਵੀ ਹੋ ਜਾਏ। ਹਾਂਜੀ ਕੁਝ ਵੀ ਹੋ ਜਵੇ। ਤੇ ਲਾਈਟ ਬ੍ਰਾਈਟੈਸਟ ਇਨ ਦੀ ਮਾਰਕੀਟ, ਬਹੁਤ ਪੂਰੀ ਦੀ ਪੂਰੀ। ਹਾਂਜੀ ਹਾਂਜੀ। ਇਹ ਕਿੰਨੇ ਤੋਂ ਬਾਈ ਸ਼ੁਰੂ ਹੋ ਜਾਂਦਾ ਫਿਰ? ਬਾਈ ਇਹ ਇਸ 'ਚ ਜੋ ਮਾਡਲਸ ਹੈ ਬਾਈ LED ਆਪਣੇ ਕੋਲ 16000 ਤੋਂ ਸ਼ੁਰੂ ਹੋ ਜਾਂਦੇ ਆ। ਓਸਰਮ ਵਗੈਰਾ ਦੀ ਬ੍ਰਾਂਡ ਦੀ ਹੈ। ਜੋ ਪਰਟੀਕੂਲਰ ਬ੍ਰਾਂਡ ਦੀ ਅਸੀਂ ਗੱਲ ਕਰੀਏ ਤਾਂ ਇਹਦਾ ਬਜਟ ਅਰਾਊਂਡ ਫਿਟਮੈਂਟ ਤੋਂ ਬਿਨਾ ਅਰਾਊਂਡ 24-25000 ਦਾ ਪੈਂਦਾ ਹੈ। ਨਹੀਂ ਹੈ, ਫਿਰ ਏਡਾ ਜ਼ਿਆਦਾ ਕਾਸਟਲੀ ਨਹੀਂ ਹੈ, ਕਿਉਂਕਿ ਲਾਈਟ ਤੋਂ ਬਿਨਾ ਮੈਂ ਸਮਝਦਾ ਵੀ ਕੋਈ ਫਾਇਦਾ ਨਹੀਂ ਹੈਗਾ, ਏਡੀਆਂ ਮਹਿੰਗੀਆਂ ਗੱਡੀਆਂ ਲਈ ਫਿਰਦੇ ਆ। ਠੀਕ ਹੈ ਜੀ। ਮੇਰੇ ਵਾਲੀ ਫੋਰਚੂਨਰ 'ਚ ਕਿਹੜਾ ਪੈਣਾ ਬਾਈ? ਸੇਮ ਬ੍ਰਾਂਡ ਹੈ ਬਾਈ ਆਪਣਾ ਐਫੀ ਰੈਟਰੋਫਿਟ। ਇਹਨਾਂ ਨੇ ਗ੍ਰੀਨ ਸੀਰੀਜ਼ ਹੁਣ ਨਵੀਂ ਲਾਂਚ ਕਰੀ ਹੈ। ਠੀਕ ਹੈ। ਅੱਛਾ ਇਹ ਸਿੱਧਾ ਹੀ ਆ ਜਾਊਗਾ ਉਹਦੇ 'ਚ? ਇਹ ਆਪਣਾ ਫੋਰਚੂਨਰ ਦੇ ਲਈ ਪ੍ਰੋਡਕਟ ਆਇਆ ਜੀ ਸਪੈਸ਼ਲ, ਇਸੀ ਮਾਡਲ ਦਾ। ਇਹ ਹੈ ਕਿੱਥੋਂ ਦਾ ਬ੍ਰਾਂਡ ਵੈਸੇ? ਇਹ ਬਾਈ ਜੀ ਆਪਣੇ ਇੰਡੀਆ ਦਾ ਹੀ ਬ੍ਰਾਂਡ ਹੈ। ਇੰਡੀਆ ਦਾ ਬ੍ਰਾਂਡ। ਹਾਂਜੀ ਇਸੀ ਕਰਕੇ 2 ਸਾਲ ਦੀ ਵਾਰੰਟੀ ਕੇ ਪ੍ਰੋਡਕਟ ਦੇ ਰਹੇ ਨੇ। ਓਕੇ। ਤੇ ਬਾਈ ਇਹ ਤੇ ਫਿਰ ਛੋਟਾ ਸਾਈਜ਼ ਲਾ ਦੋ, ਉਹ 'ਚ ਪੂਰੀ ਦੀ ਪੂਰੀ ਆ ਜਾਂਦੀ ਹੈ ਲਾਈਟ? ਇਹ ਛੋਟਾ ਨਹੀਂ ਹੈਗਾ, ਉਹਦੇ ਹਿਸਾਬ ਨਾਲ ਬਹੁਤ ਵੱਡਾ ਹੈ ਥੋੜਾ ਜਿਹਾ। ਇਹ origignal ਵਾਲੀ ਕੰਪਨੀ ਤੋਂ ਆਉਂਦਾ ਹੈ ਥੋੜਾ ਟੋਇਟਾ। ਕੀ ਬਾਤ ਹੈ ਬਾਈ, ਸਾਰਾ ਤੇ ਮਜ਼ਾਕ ਹੀ ਹੈ ਵੈਸੇ। ਆ ਇੰਨਾ ਕੁ ਇਹਦਾ ਫਰਕ ਚੈੱਕ ਕਰੋ। ਲੱਗਦੀ ਕਿ ਇਹ ਰਿਜ਼ਲਟ ਦੇਗਾ, ਦੇਖਣ ਨਾਲ ਹੀ ਮੈਨੂੰ ਵੀ ਲੱਗਣ ਡਿਆ ਕਾਫੀ ਹੈਵੀ ਵੀ ਹੈ ਹਨਾ ਇਹ। ਬਿਲਕੁਲ ਜੀ ਬਿਲਕੁਲ ਕਾਫੀ ਹੈਵੀ ਵੀ ਹੈ ਬਾਈ। ਤੇ ਇਸ ਹਿਸਾਬ ਨਾਲ ਬਾਈ ਇਹ ਬਹੁਤ ਵਧੀਆ ਚੀਜ਼ ਹੈ ਵੈਸੇ। ਤੇ ਇਸ ਕਰਕੇ ਚਲੋ ਬਾਕੀ ਵੇਖਦੇ ਹਾਂ, ਰਾਤ ਨੂੰ ਲਾਈਟ ਨਿਕਲ ਹੀ ਆਉਣੀ ਹੈ ਬਾਈ। ਇਹ ਫਿਰ ਕਿੰਨੇ ਦਾ ਸੈਟਅਪ ਸ਼ੁਰੂ ਹੋ ਜਾਂਦਾ? ਇਹ ਜੋ ਪ੍ਰੋਪਰ ਇਹਦੀ ਜੇ ਗੱਲ ਕਰੀਏ ਅਰਾਊਂਡ 15500 ਦਾ ਸੈਟਅਪ ਹੈ, ਵਿਦਆਊਟ ਫਿਟਿੰਗ ਫੁਟਿੰਗ ਸਾਰਾ। ਹਾਂਜੀ ਹਾਂਜੀ। ਤੇ ਕਿੰਨਾ ਕੁ ਟਾਈਮ ਲੱਗੂਗਾ? ਚਲੋ ਹੁਣ ਤਾਂ ਆਪਾਂ ਕਿੱਟ ਪਾ ਰਹੇ ਹਾਂ, ਦੇਖੋ ਦੱਸ ਇਹਨੂੰ ਕਿੱਟ 'ਚ ਤਾਂ ਸਾਨੂੰ ਹੁਣ ਨਾਲ ਦੀ ਨਾਲ ਪੈ ਜਾਣਾ। ਜੇ ਹੋਰ ਵੀ ਕਿਸੇ ਵਿਊਅਰ ਨੇ ਜਿੱਦਾਂ ਇੰਸਟਾਲ ਕਰਨੀ ਹੈ ਕਿੱਟ, ਤਾਂ ਅਰਾਊਂਡ ਉਹਦਾ ਅੱਧੇ ਘੰਟੇ ਤੋਂ 45 ਮਿੰਟ ਲੱਗਦਾ ਹੈ। ਟਾਈਮ ਲੱਗਦਾ ਸਿਰਫ ਫਿਟਿੰਗ ਦੇ ਲਈ, ਇਸ ਕਿੱਟ ਦੇ ਲਈ। ਠੀਕ ਹੈ। ਕਿਉਂਕਿ ਬੰਪਰ ਥੋੜਾ ਰਿਮੂਵ ਹੁੰਦਾ ਤੇ ਇਹ ਪਲੱਗ ਇਨ ਕਿੱਟ ਹੈ, ਤੁਸੀਂ ਤਾਂ ਜੋ ਚੈੱਕ ਕਰ ਸਕਦੇ ਆ ਪ੍ਰੋਪਰ। ਹਾਂ ਮਤਲਬ ਪ੍ਰੋਪਰ ਇਹਦਾ ਸੇਮ ਟੂ ਸੇਮ ਹੈ। ਕੁਝ ਇਸ 'ਚ ਜੁਗਾੜ ਵਾਲਾ ਕੰਮ ਨਹੀਂ, ਕੋਈ ਕੁਝ ਨਹੀਂ ਹੈ, ਕੋਈ ਬ੍ਰੈਕਟ ਨਹੀਂ ਲੱਗਣੀ, ਕੋਈ ਕੁਝ ਨਹੀਂ। ਠੀਕ ਹੈ। ਬਾਕੀ ਬਾਈ ਕੋਲੇ ਹੋਰ ਵੀ LEDs ਵਗੈਰਾ ਸਾਰਾ ਕੁਝ ਇੱਥੇ ਮਿਲ ਜਾਂਦਾ ਹੈ। ਐਗਜ਼ੌਸਟ ਵਗੈਰਾ ਲੈ ਸਕਦੇ ਹੋ, ਬੂਫਰ ਵਗੈਰਾ, ਕੁਝ ਵੀ ਤੁਹਾਨੂੰ ਚਾਹੀਦਾ ਸਾਰਾ ਕੁਝ ਮਿਲ ਜੂਗਾ। ਸੀਟ ਕਵਰਸ ਤੱਕ ਬਾਈ ਹੁਣੀ ਬਦਲ ਦਿੰਦੇ ਆ, ਐਵਰੀਥਿੰਗ। ਠੀਕ ਹੈ। ਹੁਣ ਬਾਕੀ ਚੱਲਦੇ ਆ ਥੱਲੇ, ਆਪਾਂ ਦੇਖਦੇ ਹਾਂ ਵੀ ਕਿਵੇਂ ਚੇਂਜ ਹੁੰਦੀ ਆ। ਆਓ ਚੱਲੀਏ। ਚੱਕੋ ਬਾਈ, ਪਲੱਗ ਐਂਡ ਪਲੇ ਆ ਪ੍ਰੋਪਰ। ਤੁਸੀਂ ਦੇਖ ਸਕਦੇ ਹੋ ਬਾਈ ਨੇ ਉਹ ਨਾਲ ਲਾਤੀ ਉਹਦੇ ਤਾਰ, ਤੇ ਹੁਣ ਉਹਦੇ ਅਗਲੇ ਬੰਨੇ ਸਿੱਧੀ ਉਹਦੇ ਵਿੱਚ ਲਾਊਗਾ, ਲਾਈਟ ਫਿੱਟ ਹੋ ਜੂਗੀ। ਕੋਈ ਜ਼ਿਆਦਾ ਕੰਮ ਵੀ ਨਹੀਂ ਹੈਗਾ ਦੋਸਤੋ। ਲਾਈਟਸ ਫਿੱਟ ਹੋ ਗਈਆਂ ਦੋਵੇਂ ਹੀ, ਤੇ ਹੁਣ ਬਾਕੀ ਸਮਾਨ ਫਿੱਟ ਹੋਊਗਾ। ਇਹ ਬਾਈ ਫਿਰ ਇਹ ਪਲੱਗ ਐਂਡ ਪਲੇ ਜਿਵੇਂ ਬਾਈ ਨੇ ਦੱਸਿਆ ਸੀ, ਐਂ ਹੀ ਰੈਟਰੋਫਿਟ ਵਾਲੇ ਸਪੀਕਰ ਹੈਗੇ ਨੇ ਜਿਹੜੇ ਪ੍ਰੋਜੈਕਟਰ ਨੇ, ਐਂ ਹੀ ਫਿੱਟ ਹੋ ਜਾਣਗੇ। ਲਓ ਵੀ ਦੋਸਤੋ, ਫਿਟਿੰਗ ਹੋ ਗਈ ਹੈ, ਜਸਟ ਚੈਕਿੰਗ ਚੱਲ ਰਹੀ ਹੈ ਕਿ ਵੇਖਣਾ ਚਾਹੁੰਦੇ ਆ ਵੀ ਸਹੀ ਹੈ, ਲਾਈਟਾਂ ਲੂਟਾਂ ਸਭ ਕੁਝ ਓਕੇ ਹੈ। ਚੈਕਿੰਗ ਹੋ ਰਹੀ ਹੈ ਬਾਈ, ਕਿੱਦਾਂ ਸਮਾਨ ਸਾਰਾ ਚੱਲਦਾ ਹੈ, ਓਕੇ ਹੈ ਬਈ। ਆਹ ਚੀਜ਼ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਉਸੇ ਫਿਟਿੰਗ ਦੇ ਵਿੱਚ ਆ ਰਹੀ ਹੈ, ਮਤਲਬ ਕੋਈ ਫਰਕ ਨਹੀਂ ਹੈਗਾ। ਇੱਧਰ ਵੀ ਪ੍ਰੋਪਰ ਉਦਾਂ ਦੀ ਉਦਾਂ ਹੀ ਆ ਰਹੀ ਹੈ, ਕੋਈ ਕਟਿੰਗ ਵਟਿੰਗ ਕੁਝ ਨਹੀਂ ਕੀਤਾ ਇਹਨਾਂ ਨੇ। ਬਾਈ ਉਹਨਾਂ ਜਿਹੜੀ ਮੇਜਰ ਗੱਲ ਦੱਸਣ ਵਾਲੀ ਹੈ, ਉਸੇ ਜੀ ਲਾਈਟਸ ਆ ਗਈਆਂ, ਮਤਲਬ ਉਸੇ ਫਿਟਿੰਗ 'ਚ ਹੀ ਇਹ ਪ੍ਰੋਪਰ ਜਿਹੜੀ ਹੈ ਫਿਟਿੰਗ ਉਦਾਂ ਦੀ ਉਦਾਂ ਹੀ ਮੈਚ ਕਰ ਗਿਆ, ਦੇਖਦੇ ਹੋ। ਠੀਕ ਹੈ। ਥੋੜਾ ਜਿਹਾ ਕਲਰ ਦਾ ਵੇਰੀਏਸ਼ਨ ਆਉਣਾ ਕਿਉਂਕਿ ਉਹ ਗੱਡੀ ਧੋਣ ਵਾਲੀ ਹੈ, ਗੰਦੀ ਹੈ। ਇਹ ਬਿਲਕੁਲ ਫਰੈਸ਼ ਕਲਰ ਹੈ, ਉਹੀ ਜਦੋਂ ਧੋਤੀ ਸੀ ਉਦੋਂ ਲਿਆ ਇਹਨਾਂ ਨੇ। ਇਧਰੋਂ ਵੀ ਤੁਸੀਂ ਦੇਖ ਸਕਦੇ ਹੋ ਕੋਈ ਉਹੋ ਜਿਹੀ ਗੱਲ ਨਹੀਂ, ਲਾਈਟਾਂ ਵੀ ਉਸੇ ਫਿਟਿੰਗ ਦੇ ਵਿੱਚ ਆਉਂਦੀਆਂ ਪ੍ਰੋਪਰ।
ਕੋਈ ਪੰਗਾ ਨਹੀਂ, ਕੋਈ ਕੁਛ ਨਹੀਂ ਹੈਗਾ। ਇਸ ਕਰਕੇ ਕੋਈ ਉਹੋ ਜਿਹੀ ਸੋਚਣ ਵਾਲੀ ਗੱਲ ਨਹੀਂ ਵੀ ਕੱਟ ਵੱਢ ਹੁੰਦਾ ਜਾਂ ਕੋਈ ਪੰਗਾ ਹੁੰਦਾ ਜਿਹੜਾ ਸੋਚਦੇ ਲੋਕ ਕਹਿੰਦੇ ਸੀ, ਉਹੋ ਜਿਹਾ ਕੋਈ ਪੰਗਾ ਨਹੀਂ ਹੈਗਾ। ਉਹਨਾਂ ਨਟਾਂ ਤੇ ਹੀ ਨਟ ਕੱਸੇ ਜਾਣੇ ਆ ਪ੍ਰੋਪਰ, ਜਿੱਦਾਂ ਹੁਣ ਇਹ ਇੱਥੇ ਚਲੇ ਜਾਣਾ, ਠੀਕ ਹੈ, ਥੋੜਾ ਚੁੱਕਣ ਵਾਲਾ ਬੰਪਰ, ਤੇ ਇਸ ਕਰਕੇ ਇਦਾਂ ਕਰਕੇ, ਠੀਕ ਹੈ, ਇੱਥੇ ਗ੍ਰਿਲ ਲੱਗ ਜਾਣੀ ਆ ਸਾਰੀ, ਇਸ ਕਰਕੇ ਕੋਈ ਪੰਗੇ ਵਾਲੀ ਗੱਲ। ਲੋ ਵੀ ਦੋਸਤੋ ਫਾਈਨਲ ਟੱਚ ਆ ਚੱਲਿਆ, ਥੋੜੇ ਰਹਿ ਗਿਆ ਬਸ ਕੰਮ, ਤੇ ਹਿਸਾਬ ਲਾ ਲਓ ਹੁਣ ਇੱਥੋਂ ਹੀ। ਤੇ ਇਹ ਵੀ ਪ੍ਰੋਪਰ ਫਿਟਿੰਗ ਨਾਲ ਹੀ ਆਉਂਦਾ ਸਾਰਾ, ਇਹ ਬਿੱਠਾਂ ਜੀਆਂ ਪੈ ਗਈਆਂ ਇੱਥੇ, ਤੇ ਬਾਕੀ ਸਾਰਾ ਆਲਮੋਸਟ ਕਪਲ ਟੂ ਕਪਲਟ ਫਿਟਿੰਗ ਆਉਂਦੀ ਹੈ। ਇਹ ਪ੍ਰੋਪਰ ਕੱਸਿਆ ਗਿਆ, ਇੱਥੇ ਹੁਣ ਲੱਗਣਗੇ ਉਹ ਕਰੋਮ, ਤੇ ਗੱਡੀ ਡਨ ਹੋ ਗਈ ਆਲਮੋਸਟ। ਇਹ ਬਾਈ ਇਹਦੇ ਤੁਸੀਂ ਦੇਖ ਸਕਦੇ ਆ, ਆਪਾਂ ਇੰਡੀਕੇਟਰ ਦਿਖਾ ਦਿੰਦੇ ਆ, ਪ੍ਰੋਪਰ ਇੰਡੀਕੇਟਰ ਵਗੈਰਾ ਵੀ ਵਰਕ ਕਰਦੇ ਆ, ਠੀਕ ਹੈ। ਹੁਣ ਬਾਈ ਇਹਦੇ ਫੁੱਲ ਜਗਾ ਦੇ, ਇਹ ਬਾਈ ਉੱਪਰ ਵਾਲੀ DRL ਪਲੱਸ ਨਾਲ ਉਹ ਆ ਗਿਆ, ਠੀਕ ਹੈ, ਤੁਸੀਂ ਇੱਥੋਂ ਦੇਖ ਸਕਦੇ ਆ, ਠੀਕ ਹੈ। ਦਿਨੇ ਮੈਂ ਸਟੋਰੀ ਵਗੈਰਾ ਵੀ ਪਾ ਦੂੰਗਾ। ਪ੍ਰੋਜੈਕਟਰ ਨੀਚੇ ਵਾਲੇ ਵੀ ਜਲਾ ਦੇ, ਇਹ ਥੱਲੇ ਵਾਲੇ ਆ ਗਏ ਬਾਈ ਰੈਟਰੋਫਿਟ ਜਿਹੜੇ ਪਾਏ ਆ, ਪ੍ਰੋਪਰ ਲਾਈਟ ਆ, ਤੁਸੀਂ ਦੇਖ ਸਕਦੇ ਆ, ਕੋਈ ਲਾਈਟ 'ਚ ਕੰਪਰੋਮਾਈਜ਼ ਇਹਨਾਂ ਨੇ ਨਹੀਂ ਕੀਤਾ। ਇਸ ਕਰਕੇ ਇਦਾਂ ਦਾ ਸਿਸਟਮ ਤੁਸੀਂ ਹੋਰ ਵੀ ਕਰਵਾ ਸਕਦੇ ਹੋ। ਤੇ ਇਹ ਸੀਗੀ ਐਕਚੁਅਲ ਸਾਡੀ ਜਿਹੜੀ ਗੱਡੀ ਹੁਣ ਰੈਡੀ ਹੋ ਚੁੱਕੀ ਹੈ। ਤੇ ਲਓ ਵੀ ਦੋਸਤੋ ਫਾਈਨਲੀ ਗੱਡੀ ਹੋ ਗਈ ਆ ਫੁੱਲ ਕਨਵਰਟ, ਠੀਕ ਹੈ, ਜਿਹਨੂੰ ਕਹਿ ਸਕਦੇ ਕਿ ਹੁਣ ਟਾਈਪ 4, ਕੋਈ ਇਹਨੂੰ ਟਾਈਪ 3 ਨਹੀਂ ਕਹਿ ਸਕਦਾ। ਇਹ ਖੜੀ ਹੈ ਟਾਈਪ 3। ਹੁਣ ਫਰਕ ਤੁਸੀਂ ਆਪੇ ਹੀ ਦੇਖ ਸਕਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ ਕਿਹੜੀ ਸੋਹਣੀ ਲੱਗਣ ਡਈ ਹੈ ਤੇ ਕਿੱਦਾਂ ਲੱਗਣ ਡਈ ਹੈ। ਪ੍ਰੋਪਰ ਏਜੰਸੀ ਵਾਲਾ ਕੰਮ ਹੀ ਪ੍ਰੋਪਰ ਹੋਇਆ, ਜਸਟ ਘੱਟ ਪੈਸਿਆਂ 'ਚ ਹੋਇਆ, ਹਨਾ। ਜਿਹੜਾ ਕਿ ਆਪਾਂ ਦੱਸਿਆ ਸੀ ਵੀ ਕਿੱਟ ਆਪਾਂ ਆਫਟਰ ਮਾਰਕੀਟ ਲਈ ਹੋਈ ਹੈ, ਉੱਥੇ ਮਹਿੰਗਾ ਸੌਦਾ ਸੀ। ਦੂਜੀ ਗੱਲ ਹੈ ਕੋਈ ਇਹ 'ਚ ਪ੍ਰੋਬਲਮ ਨਹੀਂ, ਸਾਰੀ ਕਪਲਰ ਟੂ ਕਪਲਰ ਫਿਟਿੰਗ ਆਈ ਹੈ, ਲਾਈਟਾਂ ਦੀ ਵੀ, ਸਾਰਾ ਕੁਝ ਵੀ, ਨਟ ਬੋਲਟ ਵੀ ਉੱਥੇ ਦੇ ਉੱਥੇ ਆਏ, ਕੋਈ ਕਟਿੰਗ ਨਹੀਂ ਕੀਤੀ, ਕੋਈ ਕੁਝ ਨਹੀਂ ਕੀਤਾ। ਇਸ ਕਰਕੇ ਕੋਈ ਉਹ 'ਚ ਪ੍ਰੋਬਲਮ ਨਹੀਂ। ਕੋਈ ਤੁਸੀਂ ਇਹ ਨਾ ਸੋਚੋ ਕਿ ਸਾਡੀ ਗੱਡੀ ਦੀ ਕੱਟ ਵੱਢ ਕੀਤੀ ਜਾਂ ਚੈਸੀ ਨਾਲ ਛੇੜਖਾਨੀ ਕੀਤੀ, ਉਦਾਂ ਦਾ ਕੁਝ ਕਿੱਟ ਹੈ। ਹਾਂ ਉਦਾਂ ਹੀ ਲੱਗੀ ਹੈ, ਜ਼ਿਆਦਾ ਟਾਈਮ ਵੀ ਨਹੀਂ ਲੱਗਾ, 2 ਘੰਟੇ ਲੱਗੇ। ਤੇ ਬਾਈ ਹੁਣ ਪਹਿਲੇ ਨੰਬਰ ਤੇ ਵਿਊਅਰਸ ਨੂੰ ਦੱਸ ਦਿਓ ਵੀ ਕਿੱਟ ਹੈ ਕਿੰਨੇ ਕੁ ਦੀ ਹੈ। ਕਿੱਟ ਹੁਣ ਜਿੱਦਾਂ ਪੇਂਟ ਜੋਬ ਹੋਈ ਹੈ, ਸਾਰੀ ਚੀਜ਼ਾਂ ਅਰਾਊਂਡ ਤੁਹਾਨੂੰ ਪਏਗੀ ਇਹ ਕਿੱਟ 1,20,000 ਰੁਪਏ ਦੀ ਜੀ। ਇਹ ਵੀ ਬਸ ਬਾਈ ਟਾਈਮ ਮਤਲਬ ਪ੍ਰਾਈਸ ਜਿਹੜੀ ਹੈ ਪਰਮਾਨੈਂਟ ਨਹੀਂ ਹੈਗੀ, ਅਪ ਡਾਊਨ ਹੋ ਸਕਦੀ ਹੈ, ਵੈਰੀ ਹੁੰਦੀ ਹੈ। ਹੁਣ ਜਿੱਦਾਂ ਜਿੱਦਾਂ ਅਗਲਾ ਨੈਕਸਟ ਮਾਡਲ ਆਉਣੇ ਵਾਲਾ 24 ਚ, ਹੋ ਸਕਦਾ ਕਿ ਹੋਰ ਵੀ ਇਹ ਸਸਤੀ ਵੀ ਹੋ ਸਕਦੀ ਹੈ, ਮਹਿੰਗੀ ਵੀ ਹੋ ਸਕਦੀ ਹੈ, ਡਿਪੈਂਡ ਕਰੂਗਾ, ਕਿਉਂਕਿ ਗੱਡੀਆਂ ਇਹ ਵੀ ਬਹੁਤ ਜ਼ਿਆਦਾ ਵਿਕੀਆਂ ਨੇ। ਜਿੱਦਾਂ ਪਹਿਲਾਂ ਟਾਈਪ 2 ਟਾਈਪ 1 ਨੂੰ ਟਾਈਪ 2 ਚ ਕਨਵਰਟ ਕੀਤਾ ਗਿਆ ਸੀ, ਹਨਾ। ਇਸ ਕਰਕੇ ਕਨਵਰਜਨ ਦੇ ਵਿੱਚ ਕਾਫੀ ਫੇਮਸ ਨੇ। ਬਾਕੀ ਥਾਰ ਵਗੈਰਾ ਸਾਰਾ ਕੁਝ ਹੋ ਜਾਂਦਾ ਹੈ, ਤੇ ਇਹਦੀ ਪ੍ਰੋਪਰ ਗਾਰੰਟੀ ਵਾਰੰਟੀ ਜਿਹੜੀ ਬਾਈ ਨੇ ਤੁਹਾਨੂੰ ਪਹਿਲਾਂ ਦੱਸਦੀ ਵੀ ਕਿਸ ਚੀਜ਼ ਦੀ ਹੁੰਦੀ ਹੈ, ਕਿਹਦੀ ਨਹੀਂ ਹੁੰਦੀ। ਤੇ ਇਸ ਕਰਕੇ ਕੋਈ ਉਹੋ ਜਿਹੀ ਗੱਲਬਾਤ ਨਹੀਂ ਹੈਗੀ, ਬਹੁਤ ਵਧੀਆ ਕੰਮ ਲੱਗਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਸੀ। ਜੇ ਪਹਿਲਾਂ ਆ ਜਾਓ 3 ਦਿਨ ਦਾ ਟਾਈਮ ਤੇ ਚਾਹੀਦਾ ਪੇਂਟ ਪੂਟ ਕਰਦੇ ਹਨਾ, ਅਦਰਵਾਈਜ਼ ਵੈਸੇ ਪਹਿਲਾਂ ਦੱਸ ਦੋਗੇ ਫੋਨ ਤੇ ਪੇਮੈਂਟ ਪਾ ਦੋਗੇ ਜਾਂ ਕੁਝ ਵੀ ਸਿਸਟਮ ਹੁੰਦਾ, ਤਾਂ ਉਹ ਤੁਸੀਂ ਇਹਨਾਂ ਨਾਲ ਫੋਨ ਤੇ ਗੱਲ ਕਰਿਓ ਵੀ ਕੀ ਸਿਸਟਮ ਹੈ, ਤੁਹਾਨੂੰ ਵਧੀਆ ਗਾਈਡ ਕਰ ਦੇਣਗੇ। ਤੇ ਬਾਈ ਕੁਝ ਵਿਊਅਰਸ ਨੂੰ ਕਹਿਣਾ ਚਾਹੁੰਦੇ ਹੋ? ਵਿਊਅਰਸ ਨੂੰ ਮੈਂ ਇਹੀ ਕਹਿਣਾ ਚਾਹੁੰਦਾ, ਜੋ ਕਿੱਟ ਹੈ ਆਪਣੀ, ਇਸ 'ਚ ਕੰਪਲੀਟ ਟੇਲ ਲੈਂਪ ਵੀ ਤੁਹਾਨੂੰ ਨਾਲ ਮਿਲੂਗਾ। ਜੋ ਕਿੱਟ 'ਚ ਸਮਾਨ ਆਉਂਦਾ ਪੂਰਾ ਤੁਹਾਨੂੰ ਸਮਾਨ ਮਿਲੇਗਾ। ਉੱਦਾਂ ਨਹੀਂ ਹੋਏਗਾ ਕਿ ਜਿੱਦਾਂ ਕਿ ਤੁਹਾਨੂੰ ਪਹਿਲੇ ਬੁਲਾ ਲਿਆ ਸਟੋਰ ਤੇ, ਕਿੱਟ ਅੱਧੀ ਅਧੂਰੀ ਫਿੱਟ ਕਰਨ ਤੋਂ ਬਾਅਦ ਕਹਤਾ ਕਿ ਹੁਣ ਟੇਲ ਲੈਂਪ ਇੰਨੇ ਤੇ ਚਾਰਜ ਹੋਊਗਾ, ਠੀਕ ਹੈ। ਮਤਲਬ ਜੋ ਹੈਗਾ ਬਿਲਕੁਲ ਸਹੀ ਤੁਹਾਨੂੰ ਟਰਾਂਸਪੇਰੈਂਟ ਕੰਮ ਮਿਲੇਗਾ। ਪਿਛਲੀਆਂ ਵੀ ਲਾਈਟਸ ਵਗੈਰਾ ਚੇਂਜ ਹੋ ਚੁੱਕੀਆਂ ਨੇ, ਉਹ ਪਤਾ ਸਟੋਰੀਜ਼ 'ਚ ਵੀ। ਬਾਈ ਇਹ ਸਾਰੀ ਇਹਦੀ ਬੈਕ ਲਾਈਟ ਹੈ ਗੱਡੀ ਦੀ, ਜਿਹੜੀ ਬੈਕ 'ਚ ਆ ਗਈ, ਪਿੱਛੋਂ ਵੀ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਜਿਹੜੀ ਕਨਵਰਜਨ ਹੋ ਗਈ, ਕਿਉਂਕਿ ਇਹਦੇ 'ਚ ਲਾਈਟਾਂ ਇਹ ਵਾਲੀਆਂ ਆਉਂਦੀਆਂ ਸੀਗੀਆਂ, ਠੀਕ ਹੈ। ਇਸ ਕਰਕੇ ਇਹ ਚੀਜ਼ ਆ ਗਈ। ਰਿਫਲੈਕਟਰ ਮੈਂ ਚੇਂਜ ਕਰਵਾਤੇ ਆ ਪਿਛਲੇ ਬੰਨੇ ਵਾਲੇ, ਪਾਉਂਦਾ ਰਹਿਣਾ। ਤੁਸੀਂ ਸਾਡੇ ਇੰਸਟਾਗ੍ਰਾਮ ਤੇ ਰੀਲ ਵੀ ਜਾ ਕੇ ਦੇਖ ਲਿਓ। ਤੇ ਬਾਈ ਬਹੁਤ ਵਧੀਆ ਲੱਗਿਆ, ਥੈਂਕ ਯੂ ਸੋ ਮੱਚ। ਤੇ ਇਦਾਂ ਦੀ ਕੋਈ ਹੋਰ ਡਿਟੇਲ? ਬਾਕੀ ਡਿਟੇਲ ਹੁਣ ਪੇਂਟ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਇਹ ਆਪਣਾ ਪੇਂਟ ਬੂਥ ਦਾ ਪੇਂਟ ਹੈ, ਤਾਂ ਕਰਕੇ ਸਾਨੂੰ ਹੋ ਸਕਦਾ ਕਿ ਆਫਟਰ ਮਾਰਕੀਟ ਬਾਹਰ ਕੋਈ ਸਾਨੂੰ ਸਸਤਾ ਪੇਂਟ ਵੀ ਕਰਕੇ ਦੇ ਸਕਦਾ ਹੈ, ਬਟ ਜੋ ਪੇਂਟ ਦੀ ਕੁਆਲਿਟੀ ਹੈ ਸਾਨੂੰ ਓਰੀਜਨਲ ਟੋਇਟਾ ਵਾਲੀ ਮਿਲੇਗੀ ਸਾਡੇ, ਉਹੀ ਮਿਲੇਗੀ। ਇਹਦੀ ਗਾਰੰਟੀ ਵਾਰੰਟੀ ਪੇਂਟ ਦੀ ਵੀ ਹੁੰਦੀ ਹੈ ਨਾ, ਪੇਂਟ ਦੀ ਪੂਰੀ ਗਾਰੰਟੀ ਹੋਏਗੀ ਜੀ, ਠੀਕ ਹੈ। ਇਸ ਕਰਕੇ ਉਹ ਵੀ ਕੋਈ ਚੱਕਰ ਨਹੀਂ ਹੈਗਾ। ਤੇ ਬਹੁਤ ਵਧੀਆ ਕੰਮ ਸੀਗਾ ਬਾਈ, ਬਹੁਤ ਵਧੀਆ ਲੱਗਿਆ, ਥੈਂਕ ਯੂ ਸੋ ਮੱਚ। ਤੇ ਮਿਲਦੇ ਆ ਬਾਈ ਹੋਰ ਇਹਨਾਂ ਦੇ ਵਲੌਗਸ ਲੈ ਕੇ। ਤੇ ਬਾਕੀ ਇੱਕ ਹੋਰ ਵੀ ਰੀਲਾਂ ਵਗੈਰਾ ਮੈਂ ਇੰਸਟਾ ਤੇ ਪਾਈਆਂ, ਅਪਡੇਟ ਪਾਉਂਦਾ ਰਹਿਣਾ, ਤੁਸੀਂ ਇਹਨਾਂ ਨੂੰ ਵੀ ਫੋਲੋ ਕਰ ਲਿਓ ਡੇਲੀ ਅਪਡੇਟ, ਕਿਉਂਕਿ ਜਿਮਨੀ ਦਾ ਸਮਾਨ ਵਗੈਰਾ ਵੀ ਤਾਂ ਬੰਦੇ ਲੱਭ ਰਹੇ ਨੇ, ਉਹ ਵੀ ਇਹਨਾਂ ਕੋਲੇ ਅਵੇਲੇਬਲ ਆ। ਕੋਈ ਕੁਝ ਵੀ ਚਾਹੀਦਾ ਹੋਵੇ ਉਹਦੀਆਂ ਕਿਟਸ ਵਗੈਰਾ ਵੀ ਮਿਲ ਜਾਣਗੀਆਂ, ਤੁਸੀਂ ਉਹਦੇ ਲਈ ਵੀ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਵਲੌਗ ਕਿਵੇਂ ਲੱਗਿਆ ਜ਼ਰੂਰ ਦੱਸਿਓ, ਚੈਨਲ ਜ਼ਰੂਰ ਫੋਲੋ ਕਰ ਲਿਓ, ਤੇ ਨੰਬਰ ਤੇ ਕਾਲ ਕਰ ਲਿਓ ਕੋਈ ਐਨੀ ਇਨਕੁਆਰੀ ਹੋਵੇ। ਤੇ ਦਿਆ__ਕਰਨ ਦੇ ਨਾਮ ਤੇ ਇੰਸਟਾ ਸਨੈਪਚੈਟ ਤੇ ਫੋਲੋ ਕਰ ਲਿਓ। ਤੇ ਬਾਏ, ਟੇਕ ਕੇਅਰ।